हाँ जी, स्वागत है जी आप सब दा पंजाबी मीठे चैनल दे उत्ते जी। लैके हाजिर हैं नवी अपडेट, शुरू करते हैं 6 नवंबर दी कुछ नवी ताज़ी खबरां। चलते हैं जी अज दी पहली अपडेट्स दे वल। अज दी पहली खबर आ रही है जी इज़राइल तो। इज़राइल दे विच अज नॉर्थ दा जिहड़ा इज़राइल इलाका लगता है, लेबनन कंट्री वालों हमला हो चुका है जी। तो लेबनन कंट्री वालों अज कई ज़्यादा काफ़ी वड्डी मात्रा में रॉकेट लॉन्च किए गए हैं इज़राइल के उत्ते, जिस तों बाद हुण एक होर फ्रंट के उत्ते लड़ाई खुल गई है। तो लिबनन कंट्री के नाल भी लड़ाई जी ऑफिशियल तौर पर कह सकते आप स्टार्ट हो चुकी है। एक पासे गाजा है, एक पासे लिबनन है। दूजे पासे जिहड़ी अमेरिका की एजेंसी है जी पेंटागन, उन्हां वल्लों दस्सिया जा रहा भी गाजा दे विच इस वक्त हज़ारां की गिनती दे विच सिविलियन लोगों की जान जा चुकी है, जिहड़े कि जिन्हां दा कोई कसूर नहीं सीगा। इस तों बाद चलते हैं अगली खबर दे वल जी। अगली खबर आ रही हैगी है एक ऐसा केस होया है कई समय पहला, कुछ समय पहला दी इह खबर है, जिहदे विच इंग्लैंड दे विच जी एक बच्ची है छोटी, ते वो बच्ची दे हालात काफ़ी ख़राब है। तो एक पिछले कई समय तो काफ़ी समय तो वो ICU दे विच है, तेरापेंटन सेवा दे विच है। तो उहदे घर वाले जिहड़े है वो उसका लगातार कह रहे हैं भी बच्चे उन्होंने आस है भी साडी बच्ची ठीक हो जानी है, क्योंकि इस वक्त वो ICU दे विच लगातार कई महीने तो इतनी पई है। पर यह जिहड़ा केस है जिहड़े उत्थे दे डाक्टर आ जिहड़े उत्थे दी कोर्ट आ लंडन दी, उन्हां वल्लों इस दे उत्ते बयान आया, वो कोर्ट कह रही है जी भी इस बच्चे नूं खत्म करता जाए, यानी कि जिहड़े ट्रीटमेंट है उन्हें बंद करता जाए, तो बच्चे ने नहीं उठना हैगा, इसनों मार दिता जाए। हुण उहदे जिहड़े घर वाले आ, इस लड़की का नाम हैगा इंदी ग्रिगोरी, वो बड़ी कोशिश कर रहे भी साडी बच्ची किस तरह बचाव हो जाए। तो हुण इटली वालों एक इस दे उत्ते फैसला आया जी, इटली दा एज मीटिंग हुई है, जिस मीटिंग दे विच इटली ने कहा जी असी इसनों सिटीजनशिप देवे इटालियन इस लड़की नूं, ते इसनों लंडन तो इत्थे साडे होस्पिटल दे विच इटालियन होस्पिटल दे विच ट्रांसफर करन दी इजाजत देती है, भी इसनों जेकर उत्थे दी कोर्ट कह रही है भी इसनों मार दिता जाए इस लड़की नूं, ते कोई गल नहीं इटली इसनों सिटीजनशिप देगा, इसनों इटालियन नागरिकता मिलेगी बच्ची नूं, ते साडे इत्थे इटालियन होस्पिटल दे विच बच्चे नूं लैके आवो तां कि इसनों असीं इलाज कर सकीए जद तक हैगी आ। इसनों एक सिंड्रोम आ, उसकी प्रॉब्लम होने के करके बहुत रेयर सिंड्रम है, बहुत घट लोगों को होंगे वाला, जिस दे चलद इस दा ये प्रॉब्लम है बच्ची नूं। ते हुण इहदा ट्रांसफर इत्थे कीता जाना है जी इटली दे विच, क्योंकि पिछले 8 महीनों तो उत्थे ICU दे विच है, सो इस करके उत्थे दी जिहड़ी कोर्ट दा फैसला आ गया सीगा भी इसनों खत्म करता जाए, इहने दुबारा ठीक नहीं होना हैगा। पर उहदे घर वाले ने बड़ी कोशिश तो बाद हुण उहनां दे कोले एक वड्डा अज गुड न्यूज़ मिली उहनां नूं। इस तो बाद चलते हैं जी अगली खबर के वाल। अज एक अगली अपडेट आ रही हैगी है जी बैरगमो तो, इटली का जो इलाका लगता बैरगमो, इस तो बैरगमो दे विच जी एक आदमी वालों 5 लाख यूरो का टैक्स नहीं पे किया गया हुण तक, जिन्होंने करना चाहिए सी टैक्स तो इसने पे नहीं किया, नाल दी नाल इन्हें रैदी तो चेता दिनांसा मंग लिया सरकार के कोलों भी मैनू रैदी तो चेता दिनांसा दिता जाए। एक ये उत्ते होर आरोप लगता है जी, वो ये है भी इसने सोना तो काफ़ी ज़्यादा कैश, काफ़ी बड़े लैवल का कैश इलीगल तौर के उत्ते बिना टैक्स पे कि बिना सरकार तो लुको के स्विट्जरलैंड दे विच ले जाण दी कोशिश की आ। ये घटना 2020 दी आ, जिस टाइम लॉकडाउन चलता पिया सीगा, ते उस टाइम इहदी गड्डी पुलिस ने रोक ली सीगी बॉर्डर दे उत्ते, जिहदे विच काफ़ी बड़े मात्रा दे विच सोना मिलिया सीगा कार दे विच, ते नाल दी नाल पैसे मिले सी कैश। उस टाइम फिर जो रेड इन्हां उत्ते पई है पुलिस की, तो पता लगा जी इन्होंने कई समय तो टैक्स ही नहीं भरिया इन्हां उत्ते, उस टाइम 3.5 लाख यूरो तो वध दा टैक्स चल गया सीगा, हुण तक तो 5 लाख हो गया। नाल दी नाल जिहड़े फाइनैंसिया वाले आ उन्होंने भी देखिया भी इस बंदे वालों रैदी तो चेता दिनांसा भी उन्होंने लै रहे हैं, ये भी मिलती पई है, तो उहदे भी पैसे हर महीने लै रहा सीगा। हुण इहदी कोर्ट दे विच पेशी होनी है, तो जो सज़ा इहदी बनदी उहदी सज़ा दित्ती जाणी है। इस तो बाद चलते हैं जी अगली खबर के वाल। अगली खबर आ रही हैगी है जी लेचे लगता जिहड़ा प्रोविंचिया दी लेचे, इस जिले दे विच अज पुलिस की वड्डी रेड हुई है कारबनेरी की, जिस दे विच इस इलाके दे विच जिहड़ा इलाका इसका हैगा इहदे विच पहलां काफ़ी समय तो हथियार भी इलीगल बेचते हैं लोग, माफिया काफ़ी है, नशे का व्यापार भी इत्थे कीता जांदा है, तो होर भी जिहड़े भी इदां दे कम इलीगल इत्थे इस इलाके विच हुंदे आ। अज अचानक सवेरे पुलिस ने छापेमारी इत्थे कीती है, 30 बंदियां नूं अरैसट किया गया है, 30 लोगों नूं पुलिस दे वल्लों अरैसट किया गया है, काफ़ी ज़्यादा नशा फड़िया गया इस इलाके दे विच्चों। इन्हां वल्लों जी ये भी एक चीज़ मिली होर, इन्होंने जिहड़े पेन हुंदे लिखण वाले उन्हां नूं ही हथियारां दे विच बदल दित्ता सी,
ਉਹਨਾਂ ਦੇ ਵਿੱਚ ਕੋਈ ਐਸੀ ਚੀਜ਼ਾਂ ਭਰ ਦਿੱਤੀਆਂ ਸੀ ਵੀ ਹਥਿਆਰ ਦਾ ਕੰਮ ਕਰ ਰਹੀਆਂ ਸੀ ਉਹ। ਇਹ ਵੱਡਾ ਆਪਰੇਸ਼ਨ ਅੱਜ ਕਰਮਲੇ ਨੇ ਕੀਤਾ ਆ, ਜਿਸ ਦੇ ਚੱਲਦਿਆਂ 30 ਲੋਕ ਅਰੈਸਟ ਕਰ ਲਏ ਗਏ ਆ ਅਤੇ ਬਾਕੀ ਹੋਰ ਇਹਦੀ ਲਗਾਤਾਰ ਕਾਰਵਾਈ ਜਾਰੀ ਹੈ। ਇਸ ਤੋਂ ਪਹਿਲਾਂ ਇਹ ਆਪਰੇਸ਼ਨ ਜਿਹੜੀ ਹੋਰ ਪਾਸੇ ਵੀ ਹੋਏ ਆ ਇਟਲੀ ਦੇ ਵਿੱਚ, ਸਰਕਾਰ ਲਗਾਤਾਰ ਕਰ ਰਹੀ ਹੈ, ਅਤੇ ਅੱਜ ਇਹ ਪ੍ਰੋਵਿੰਚਾ ਦੀ ਲੇਚੇ ਦੇ ਵਿੱਚ ਹੋਇਆ। ਕਈਆਂ ਨੂੰ ਲੱਗਦਾ ਹੁੰਦਾ ਜੀ ਮੈਂ ਲੇਕੋ ਦੀ ਗੱਲ ਕਰ ਰਿਹਾ, ਲੇਕੋ ਨਹੀਂ ਹੈਗਾ ਜੀ, ਲੇਚੇ ਆ, ਪ੍ਰੋਵਿੰਚਾ ਦੀ ਲੇਚੇ। ਇਸ ਤੋਂ ਬਾਅਦ ਜੀ ਅਗਲੀ ਖਬਰ ਆ ਰਹੀ ਹੈਗੀ ਆ, ਇੱਕ ਛੋਟਾ ਬੱਚਾ, ਇਸ ਨੂੰ ਪਾਦੋਵਾ ਇਲਾਕਾ ਲੱਗਦਾ ਜਿਹੜਾ, ਉਸ ਇਲਾਕੇ ਦੇ ਵਿੱਚ ਟ੍ਰਾਂਸਫਰ ਕੀਤਾ ਗਿਆ ਸੀ ਉਸ ਹੋਸਪਿਟਲ ਦੇ ਵਿੱਚ, ਅਤੇ 2 ਹਫ਼ਤਿਆਂ ਤੋਂ ਬਾਅਦ ਇਸ ਦੀ ਜਾਨ ਚਲੀ ਗਈ। 10 ਸਾਲ ਦੀ ਇਸ ਦੀ ਉਮਰ ਆ। ਇਸ ਨੂੰ ਬੁਖਾਰ ਹੋਇਆ ਸੀਗਾ ਅਤੇ ਬੁਖਾਰ ਦੇ ਚੱਲਦਿਆਂ ਇਸ ਨੂੰ ਹੋਸਪਿਟਲ ਵਿੱਚ ਐਡਮਿਟ ਕੀਤਾ ਗਿਆ। ਉਸ ਤੋਂ ਬਾਅਦ 2 ਹਫ਼ਤੇ ਇਹ ਰਹੇ ਆ ਉੱਥੇ, ਤੋਂ ਬਾਅਦ ਇਹਦੀ ਜਾਨ ਚਲੀ ਗਈ। ਇਨਫੈਕਸ਼ਨ ਦੱਸੀ ਜਾ ਰਹੀ ਹੈ, ਕੋਈ ਇਨਫੈਕਸ਼ਨ ਹੋਈ ਹੈ ਜਿਸ ਦੇ ਚੱਲਦੇ ਇਸ ਦੀ ਮੌਤ ਹੋ ਗਈ। ਹੁਣ ਇਹਦੇ ਉੱਤੇ ਚੈੱਕਅਪ ਕੀਤਾ ਜਾਣਾ ਡਾਕਟਰ ਦਾ, ਵੀ ਇਹ ਕਾਰਨ ਕੀ ਬਣਿਆ, ਵੀ ਬੁਖਾਰ ਦੇ ਨਾਲ ਇਹ ਹੋਇਆ ਆ ਜਾਂ ਕੀ ਐਸੀ ਘਟਨਾ ਵਾਪਰੀ ਇਸ ਦੇ ਨਾਲ ਜਿਹਦੇ ਕਰਕੇ ਇਹਦੀ ਜਾਨ ਚਲੀ ਗਈ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆ ਰਹੀ ਹੈਗੀ ਆ, ਜਿਹੜੇ ਇੱਥੇ ਦੇ ਪੋਪ ਆ ਇਟਲੀ ਦੇ, ਫਰਾਂਚੈਸਕੋ, ਪਾਪਾ ਫਰਾਂਚੈਸਕੋ, ਇਹਨਾਂ ਦਾ ਅੱਜ ਇੱਕ ਬਿਆਨ ਆਇਆ ਆ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਜੀ, ਇਹਨਾਂ ਨੇ ਵੱਲੋਂ ਦੱਸਿਆ ਗਿਆ ਵੀ ਮੇਰੀ ਹਾਲਾਤ ਜਿਹੜੇ ਆ ਖਰਾਬ ਹੋ ਰਹੇ ਆ ਲਗਾਤਾਰ, ਅਤੇ ਸਿਹਤ ਮੇਰੀ ਠੀਕ ਨਹੀਂ ਹੈਗੀ। ਹੁਣ ਇਹ ਪਿਛਲੇ ਦਿਨਾਂ ਵਿੱਚ ਵੀ ਦੇਖਣ ਨੂੰ ਮਿਲਿਆ, ਇਹਨਾਂ ਦੀ ਹਾਲਾਤ ਖਰਾਬ ਆ ਅਤੇ ਸਿਹਤ ਪੱਖੋਂ ਲਗਾਤਾਰ ਇਹ ਡਾਊਨ ਜਾ ਰਹੇ ਆ। ਕਈ ਸਾਰੀਆਂ ਪ੍ਰੋਬਲਮਸ ਵੀ ਇਸ ਵਕਤ ਫੇਸ ਕਰ ਰਹੇ ਆ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਹੈਗੀ ਆ ਜੀ ਆਪਣੀ ਮਾਈਗ੍ਰੈਂਟਸ ਨੂੰ ਲੈ ਕੇ, ਜਿਹੜੇ ਇਲੀਗਲ ਇਮੀਗ੍ਰੇਸ਼ਨ ਹੋ ਰਹੀ ਹੈ ਇਟਲੀ ਦੇ ਵਿੱਚ, ਇਲੀਗਲ ਵੀ ਕਹਿ ਸਕਦੇ ਹਾਂ ਜਾਂ ਲੀਗਲ ਵੀ ਇਸਨੂੰ ਕਹਿ ਸਕਦੇ ਹਾਂ, ਪਰ ਜੋ ਸਰਕਾਰ ਦੀ ਨਿਗਾਹ ਦੇ ਵਿੱਚ ਹੀ ਹੋ ਰਹੀ ਆ, ਜਿੰਨੇ ਬੰਦੇ ਐਂਟਰ ਹੋ ਰਹੇ ਆ ਲਗਾਤਾਰ, ਹਾਲਾਂਕਿ ਉਹ ਇਲੀਗਲ ਆ, ਬੰਦੇ ਇੱਥੇ ਪੱਕੇ ਪੇਪਰਾਂ 'ਤੇ ਨਹੀਂ ਆਉਂਦੇ, ਜਿਹੜੇ ਸਮੁੰਦਰਾਂ ਰਾਹੀਂ ਬਚਾਏ ਜਾਂਦੇ ਆ। ਇਹਨਾਂ ਵੱਲੋਂ ਅੱਜ ਗੌਰਮੈਂਟ ਜਿਹੜੀ ਆ ਇੱਥੇ ਦੀ ਇਟਲੀ ਦੀ, ਇਹਨਾਂ ਨੇ ਅਲਬਾਨੀਆ ਕੰਟਰੀ ਜਿਹੜੀ ਲੱਗਦੀ ਹੈ ਨਾਲ ਦੀ, ਉਸ ਦੀ ਗੌਰਮੈਂਟ ਦੇ ਨਾਲ ਗੱਲਬਾਤ ਸਮਝੌਤਾ ਕੀਤਾ ਇੱਕ, ਜਿਸ ਦੇ ਚੱਲਦਿਆਂ ਜੀ ਦੋ ਜਿਹੜੇ ਚੈਂਤਰੀ ਦੀ ਐਕੋਲੀਐਂਸਾਂ ਹੁੰਦੇ ਆ, ਜਾਣੀ ਕਿ ਜਿਹੜੇ ਸੈਂਟਰ ਹੁੰਦੇ ਆ, CPR ਸੈਂਟਰ ਕਹਿ ਸਕਦੇ ਹਾਂ ਆਪਾਂ, ਜਿਨ੍ਹਾਂ ਵਿੱਚ ਮਾਈਗ੍ਰੈਂਟ ਬੰਦੇ ਰੱਖੇ ਜਾਂਦੇ ਆ, ਉਹਨਾਂ ਦਾ ਸਮਝੌਤਾ ਹੋਇਆ ਆ। ਅਤੇ ਇਟਲੀ ਦਾ ਕਹਿਣਾ ਹੈ ਜੀ 2 ਸੈਂਟਰ ਅਲਬਾਨੀਆ ਵਿੱਚ ਅਸੀਂ ਤਿਆਰ ਕਰਾਂਗੇ ਆਪਣੇ, ਜਿਸ ਦੇ ਵਿੱਚ 3000 ਬੰਦਾ ਅਸੀਂ ਭੇਜਾਂਗੇ। ਇਹ ਸਮਝੌਤਾ ਨਾ ਦੋਨਾਂ ਕੰਟਰੀਆਂ ਦੇ ਵਿਚਕਾਰ ਅੱਜ ਹੋਇਆ। ਬਾਕੀ ਇਸ ਤੋਂ ਇਲਾਵਾ ਮੇਲੋਨੀ ਦਾ ਵੀ ਅੱਜ ਬਿਆਨ ਆਇਆ, ਜਿਹੜੀ ਲੜਕੀ ਆ ਜਿਹੜੀ ਬਿਮਾਰ ਸੀ, ਤੁਹਾਨੂੰ ਖਬਰ ਆਪਾਂ ਸਟਾਰਟਿੰਗ ਦੇ ਵਿੱਚ ਦੱਸੀ ਸੀ, ਉਹਨਾਂ ਨੇ ਕਿਹਾ ਜੀ ਇਸਨੂੰ ਰੋਮਾ ਦੇ ਵਿੱਚ ਅਸੀਂ ਲੈ ਕੇ ਆਵਾਂਗੇ ਬੱਚੀ ਨੂੰ, ਅਤੇ ਇਟਲੀ ਇਲਾਜ ਕਰੇਗਾ ਇਸ ਲੜਕੀ ਦਾ ਜੇਕਰ ਇੰਗਲੈਂਡ ਨਹੀਂ ਇਲਾਜ ਕਰਦਾ ਇਸਦਾ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਹੈਗੀ ਆ, ਇਹ ਜਿਹੜੇ ਇਟਲੀ 2023 ਦਾ ਜਿਹੜੇ ਟਾਈਮ ਲੰਘ ਕੇ ਹਟਿਆ, ਪਿਛਲੇ ਮਹੀਨੇ ਲੰਘ ਕੇ ਹਟਿਆ, ਇਹਦੇ ਵਿੱਚ ਇਟਲੀ ਦੇ ਲੋਕਾਂ ਦੀ ਤਨਖਾਹ ਵੀ ਘਟੀ ਹੈ ਅਤੇ ਰੈਜੀ ਤੋਂ ਜਿਹੜਾ ਹੁੰਦਾ ਟੋਟਲ ਉਹ ਵੀ ਘਟਿਆ। G7 ਕੰਟਰੀਜ਼ ਜਿਹਦੇ ਵਿੱਚ 7 ਕੰਟਰੀਜ਼ ਹੈ ਦੁਨੀਆ ਦੇ ਵੱਡਾ ਗਰੁੱਪ ਹੈ G7, ਇਹਦੇ ਵਿੱਚ ਇੱਕ ਇਟਲੀ ਹੀ ਐਸੀ ਕੰਟਰੀ ਹੈ ਜਿਨ੍ਹਾਂ ਦੀ ਪਾਪੂਲੇਸ਼ਨ ਦਾ ਪੈਸਾ ਘਟਿਆ ਆ, ਬਾਕੀ ਸਾਰੀ ਕੰਟਰੀਆਂ ਦਾ ਪੈਸਾ ਵਧਿਆ ਆ। ਸੋ ਇਟਲੀ ਵਿੱਚ ਜਿਹੜੀ ਮਹਿੰਗਾਈ ਵਧੀ ਹੈ ਅਤੇ ਤਨਖਾਹਾਂ ਘਟੀਆਂ, ਲੋਕਾਂ ਦਾ ਰੈਜੀ ਤੋਂ ਘਟਿਆ। ਇਸ ਤੋਂ ਇਲਾਵਾ ਜੀ ਐਕਸਪੋਰਟਸ ਦਾ ਕਹਿਣਾ ਆ 2024 ਦੇ ਵਿੱਚ ਪ੍ਰਾਈਸ ਜਿਹੜਾ ਆ ਦੁਬਾਰਾ ਫਿਰ ਤੋਂ ਵਧਣ ਵਾਲੇ ਆ, ਕੌਫੀ ਦਾ ਪ੍ਰਾਈਸ ਵੀ ਵਧਣਾ ਆ, ਪਾਸਤੇ ਦਾ ਪ੍ਰਾਈਸ ਵੀ ਵਧਣਾ ਅਤੇ ਤੇਲ ਦਾ ਪ੍ਰਾਈਸ ਵੀ ਵਧੇਗਾ। ਮਹਿੰਗਾਈ ਹਾਲੇ ਇੰਨੀ ਜਲਦੀ ਘਟਣ ਵਾਲੀ ਨਹੀਂ ਗੀ। ਇਸ ਤੋਂ ਬਾਅਦ ਜੇ ਅਗਲੀ ਖਬਰ ਆ ਰਹੀ ਹੈਗੀ ਮੌਸਮ ਨੂੰ, ਕੱਲ੍ਹ ਨੂੰ 7 ਨਵੰਬਰ ਹੈ ਅਤੇ ਕੱਲ੍ਹ ਦੇ ਵਾਸਤੇ ਵੈਦਰ ਦਾ ਫਿਰ ਤੋਂ ਨਵਾਂ ਅਲਰਟ ਜਾਰੀ ਆ। ਅੱਜ ਮੌਸਮ ਥੋੜ੍ਹਾ ਸਾਫ਼ ਰਿਹਾ ਹੈ ਨੌਰਥ ਇਟਲੀ ਦੇ ਵਿੱਚ, ਅਤੇ ਕੱਲ੍ਹ ਨੂੰ ਹੁਣ ਫਿਰ ਤੋਂ ਮੌਸਮ ਖਰਾਬ ਹੈ। 9 ਸਟੇਟਸ ਦੇ ਵਿੱਚ ਇਸ ਦਾ ਮੌਸਮ ਦਾ ਵੈਦਰ ਦਾ ਔਰੇਂਜ ਅਲਰਟ ਜਾਰੀ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਵੇਨੇਤੋ ਸਟੇਟ ਆਉਂਦੀ ਆ, ਮੀਲੀਆ ਰੋਮਾਨੀਆ, ਲੁੰਬਾਰਦੀਆ, ਵੇਨੇਤੋ, ਅਬਰੂਸੋ, ਲਾਤਸੀਓ, ਮੋਲੀਜ਼ੇ, ਕੰਪਾਨੀਆ, ਅਬਰੂਸੋ, ਉਮਬਰੀਆ, ਇਹ ਜਿਹੜੀਆਂ ਸਟੇਟਸ ਆ ਇਹਨਾਂ ਦੇ ਵਿੱਚ ਵੈਦਰ ਦਾ ਅਲਰਟ ਕੱਲ੍ਹ ਨੂੰ ਜਾਰੀ ਹੈ 7 ਤਰੀਕ ਨੂੰ, ਜਿਸ ਦੇ ਚੱਲਦਿਆਂ ਬਰਸਾਤ ਫਿਰ ਤੋਂ ਹੋਣੀ ਹੈ ਲਗਾਤਾਰ, ਅਤੇ ਇਹ ਅੱਜ ਰਾਤ ਤੋਂ ਤੁਹਾਨੂੰ ਅਸਰ ਦੇਖਣਾ ਸ਼ੁਰੂ ਹੋ ਜਾਣਾ ਆ। ਅੱਜ ਰਾਤ ਤੋਂ ਹੀ ਮੀਂਹ ਕਾਫੀ ਇਲਾਕਿਆਂ ਵਿੱਚ ਪੈਣਾ ਆ ਲਗਾਤਾਰ, ਅਤੇ ਜਿਸ ਤੋਂ ਬਾਅਦ ਜੇ ਟੈਂਪਰੇਚਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਥੱਲੇ ਜਾਣ ਦੀ ਸੰਭਾਵਨਾ ਬਣ ਗਈ ਹੈ, ਟੈਂਪਰੇਚਰ ਹੁਣ ਹੋਰ ਜ਼ਿਆਦਾ ਘਟਣਾ ਆ, ਅਤੇ ਨੌਰਥ ਇਲਾਕਿਆਂ ਦੇ ਵਿੱਚ ਜਿਹੜੇ ਪਹਾੜ ਲੱਗਦੇ ਉਹਨਾਂ 'ਤੇ ਬਰਫ਼ਬਾਰੀ ਹੋਣੀ ਸਟਾਰਟ ਹੋ ਚੁੱਕੀ ਹੈ, ਅਤੇ ਆਉਣ ਵਾਲੇ ਦਿਨਾਂ ਵਿੱਚ ਦੱਸਿਆ ਜਾ ਰਿਹਾ ਹੋਰ ਜ਼ਿਆਦਾ ਭਾਰੀ ਬਰਫ਼ਬਾਰੀ ਪਹਾੜੀ ਇਲਾਕੇ ਦੇ ਵਿੱਚ ਹੋ ਸਕਦੀ ਹੈ। ਇਸ ਤੋਂ ਬਾਅਦ ਜਿਹੜਾ ਤੁਹਾਨੂੰ ਕੁਛ ਦਿਨ ਪਹਿਲਾਂ ਖਬਰ ਦੱਸੀ ਸੀ ਅਸੀਂ 2 ਦਿਨ ਪਹਿਲਾਂ, ਜਿਹਦੇ ਵਿੱਚ ਇੱਕ 4 ਸਾਲ ਦੀ ਲੜਕੀ ਦੇ ਨਾਲ ਬੰਦਾ ਏਅਰਪੋਰਟ ਦੇ ਵਿੱਚ ਐਂਟਰ ਕਰ ਦਿੰਦਾ ਆ, ਤੁਰਕੀ ਦਾ ਬੰਦਾ ਹੁੰਦਾ ਇਹ, ਹੈਮਬਰਗ ਏਅਰਪੋਰਟ ਦੇ ਵਿੱਚ ਇਸਨੇ ਆਪਣੇ ਕਾਫੀ ਨੁਕਸਾਨ ਕੀਤਾ, ਉੱਥੇ ਜਾ ਕੇ ਉਸਨੂੰ ਅਰੈਸਟ ਕਰ ਲਿਆ ਗਿਆ ਉੱਥੇ ਦੀ ਪੁਲਿਸ ਦੇ ਵੱਲੋਂ। 18 ਘੰਟੇ ਤੱਕ ਲਗਾਤਾਰ ਉਸਨੇ ਬਲੌਕ ਕਰਕੇ ਰੱਖਿਆ ਆਪਣਾ ਪੁਲਿਸ ਜਿਹੜਾ ਏਅਰਪੋਰਟ ਹੁੰਦਾ ਆ, ਕਿਉਂਕਿ ਉਹਦੇ ਨਾਲ ਲੜਕੀ ਸੀਗੀ ਅਤੇ ਕੋਈ ਵੀ ਪੁਲਿਸ ਵਾਲਾ ਉਹਦੇ ਕੋਲ ਨਹੀਂ ਆ ਰਿਹਾ ਸੀ, ਕਿਉਂਕਿ ਉਹਦੇ ਕੋਲ ਹਥਿਆਰ ਸੀਗਾ ਜਿਸ ਦੇ ਚੱਲਦਿਆਂ ਪੁਲਿਸ ਵਾਲੇ ਨੂੰ ਵੀ ਡਰ ਸੀਗਾ ਵੀ ਕਿਤੇ ਲੜਕੀ 'ਤੇ ਗੋਲੀ ਨਾ ਮਾਰ ਦੇਵੇ। 18 ਘੰਟੇ ਲਗਾਤਾਰ ਪੁਲਿਸ ਨੇ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਫਿਰ ਉਸਨੂੰ ਅਰੈਸਟ ਕਰ ਲਿਆ ਗਿਆ। ਇਸ ਤੋਂ ਬਾਅਦ ਜੇ ਘਰ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਇਹ ਬੇਸਿਕਲੀ ਇੱਕ ਇੱਥੇ ਇਟਲੀ ਦੇ ਵਿੱਚ ਕਿਸੇ ਦੇ ਘਰ ਇੱਕ ਜੁਰਮਾਨਾ ਆ ਜਾਂਦਾ ਆ ਅਚਾਨਕ,
ਅਤੇ ਇਹ ਜੁਰਮਾਨਾ ਬਿਨਾਂ ਕਿਸੇ ਗੱਲ ਤੋਂ ਉਹਨਾਂ ਦੇ ਘਰ ਆ ਜਾਂਦਾ ਆ। ਜਿਸ ਵਕਤ ਪਤਾ ਲੱਗਦਾ ਬਾਅਦ ਦੇ ਵਿੱਚ ਵੀ ਜਿਹੜੀ ਇਹਨਾਂ ਦੀ ਲੜਕੀ ਸੀ ਜੀ, ਉਸ ਦੀ ਕੋਈ ਦੋਸਤ ਸੀ ਜਿਸ ਨੂੰ ਬੱਸ ਦੇ ਵਿੱਚ ਜੁਰਮਾਨਾ ਹੋ ਗਿਆ, ਅਤੇ ਉਸ ਲੜਕੀ ਨੇ ਇਹਨਾਂ ਦੀ ਲੜਕੀ ਦਾ ਨਾਮ ਲੈ ਤਾ, ਯਾਨੀ ਕਿ ਆਪਣੇ ਹੀ ਦੋਸਤ ਦਾ ਨਾਮ ਲਿਖਾ ਤਾ, ਉਹਦਾ ਸਰਨੇਮ ਲਿਖਾ ਤਾ, ਉਹਦਾ ਐਡਰੈਸ ਲਿਖਾ ਤਾ, ਜਿਹੜਾ ਜੁਰਮਾਨਾ ਸੀਗਾ ਉਹ ਉਸ ਦੇ ਘਰ ਪਹੁੰਚਾ ਤਾ। ਅਤੇ ਲਾਸਟ ਦੇ ਵਿੱਚ ਕੱਲ੍ਹ ਮੈਨੂੰ ਕਿਸੇ ਵੀਰ ਦੇ ਕਮੈਂਟ ਆ ਰਹੇ ਸੀ ਜਿਹਦੇ ਵਿੱਚ ਵੀਰ ਨੇ ਕਿਹਾ ਸੀਗਾ ਅਸੀਂ ਤੁਹਾਡੇ ਚੈਨਲ ਨਾਲ ਭਾਅ ਜੀ ਕਾਫੀ ਸਮੇਂ ਤੋਂ ਲੰਬੇ ਸਮੇਂ ਤੋਂ ਜੁੜੇ ਹਾਂ ਅਤੇ ਅਸੀਂ ਤੁਹਾਨੂੰ ਕਈ ਵਾਰ ਕਮੈਂਟ ਕੀਤਾ, ਸਾਡੇ ਕਮੈਂਟ ਦਾ ਰਿਪਲਾਈ ਨਹੀਂ ਕੀਤਾ। ਅਤੇ ਕੱਲ੍ਹ ਤੁਸੀਂ 3 ਵਾਰ ਸਾਨੂੰ 3 ਕਮੈਂਟ ਤੁਹਾਡੇ ਆਏ ਆ ਜੀ, ਅਸੀਂ ਪੜ੍ਹੇ ਆ, ਪਰ ਤੁਸੀਂ ਉਹਦੇ ਵਿੱਚ ਸਾਰੀ ਗੱਲ ਦੱਸੀ ਆ ਪਰ ਤੁਸੀਂ ਆਪਣੇ ਮੈਨੂੰ ਅਪਡੇਟ ਨਹੀਂ ਦੱਸੇ ਵੀ ਤੁਸੀਂ ਕਿਹੜੀ ਗੱਲ ਪੁੱਛਣੀ ਚਾਹੁੰਦੇ ਸੀ, ਕਿਉਂਕਿ ਵੀਰ ਸਾਨੂੰ ਜਿਹੜੇ ਕਮੈਂਟ ਸ਼ੋਅ ਹੁੰਦੇ ਆ ਜੀ ਐਪ ਦੇ ਉੱਤੇ ਉਹ ਸਿਰਫ ਲਾਸਟਲੇ 24 ਆਵਰ ਜਿਹੜੇ ਹੁੰਦੇ ਉਹਦੇ ਕਮੈਂਟ ਸ਼ੋਅ ਹੁੰਦੇ ਆ, ਸੋ ਇਸ ਕਰਕੇ ਜਿਹੜੇ ਪੁਰਾਣੇ ਵੀਡੀਓਜ਼ ਦੇ ਕਮੈਂਟ ਹੁੰਦੇ ਆ ਉਹ ਕਾਫੀ ਪਿੱਛੇ ਰਹਿ ਜਾਂਦੇ ਆ। ਅਤੇ ਅਸੀਂ ਪਰਸੋਂ ਦੀ ਕੱਲ੍ਹ ਵਾਲੀ ਵੀਡੀਓ 'ਚ ਇਸੇ ਕਰਕੇ ਦੱਸਿਆ ਸੀਗਾ ਵੀ ਇਸ ਵੀਡੀਓ ਥੱਲੇ ਸਾਨੂੰ ਕਮੈਂਟ ਕਰ ਦਿਓ ਜੇ ਤੁਹਾਨੂੰ ਕਿਸੇ ਚੀਜ਼ ਦੀ ਜਾਂ ਕਿਸੇ ਜਾਣਕਾਰੀ ਲੈਣ ਦੀ ਲੋੜ ਆ। ਤੁਸੀਂ ਜੇਕਰ ਪਹਿਲਾਂ ਕਮੈਂਟ ਕੀਤੇ ਆ ਤਾਂ ਕਮੈਂਟ ਪੁਰਾਣੀ ਵੀਡੀਓ ਦੇ ਨਾਲ ਕਾਫੀ ਥੱਲੇ ਚਲੇ ਗਏ ਆ ਜਿਹੜੇ ਕਿ ਸਾਨੂੰ ਫਿਰ ਨਹੀਂ ਲੱਭਦੇ। ਇਸੇ ਕਰਕੇ ਅਸੀਂ ਕਹੀਦਾ ਹੁੰਦਾ ਵੀ ਅੱਜ ਵਾਲੀ ਵੀਡੀਓ ਥੱਲੇ ਕਮੈਂਟ ਕਰ ਦਿਓ ਤਾਂ ਕਿ ਅਸੀਂ 24 ਘੰਟੇ ਦੇ ਵਿੱਚ ਲਾਸਟਲੇ ਕਮੈਂਟ ਹੁੰਦੇ ਆ ਉਹ ਪੜ੍ਹ ਕੇ ਅਤੇ ਰਿਪਲਾਈ ਕਰ ਦਿਆ ਕਰੀਏ। ਕਿ ਤੁਸੀਂ ਸਾਨੂੰ ਅੱਜ ਵਾਲੇ ਥੱਲੇ ਵੀਡੀਓ ਥੱਲੇ ਕਮੈਂਟ ਕਰ ਦਿਓ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਰਿਪਲਾਈ ਜ਼ਰੂਰ ਕਰਨ ਦੀ। ਅਤੇ ਜਿਹੜੇ ਵੀਰ ਸਾਨੂੰ ਕਮੈਂਟ ਕਰਦੇ ਕਿਸੇ ਵੇਲੇ ਰਿਪਲਾਈ ਨੂੰ ਤਾਂ ਨਹੀਂ ਕਰ ਹੁੰਦਾ, ਸੋ ਉਹਦੇ ਵਾਸਤੇ ਮਾਫ਼ੀ ਮੰਗਦੇ ਕਿਉਂਕਿ ਜਾਣ ਕੇ ਅਸੀਂ ਰਿਪਲਾਈ ਨਹੀਂ ਕਰੀਦਾ ਹੈਗਾ, ਟਾਈਮ ਦੀ ਪ੍ਰੋਬਲਮ ਹੁੰਦੀ ਕਰਕੇ ਜਾਂ ਫਿਰ ਕੋਈ ਹੋਰ ਪ੍ਰੋਬਲਮਸ ਆਉਂਦੇ ਕਰਕੇ ਕਿਸੇ ਵੇਲੇ ਰਿਪਲਾਈ ਰਹਿ ਜਾਂਦਾ ਜਾਂ ਫਿਰ ਤੁਹਾਡੇ ਕਮੈਂਟ ਕਿਸੇ ਵੇਲੇ ਥੱਲੇ ਚਲੇ ਜਾਂਦੇ ਜਿਹਨਾਂ ਕਰਕੇ ਨਹੀਂ ਸ਼ੋਅ ਹੁੰਦੇ। ਇਸ ਤੋਂ ਇਲਾਵਾ ਇੱਕ ਵੀਰ ਦੇ ਕਮੈਂਟਸ ਹੈਗੇ ਜਿਹਦੇ ਵਿੱਚ ਪੁੱਛਦੇ ਭਾਅ ਜੀ ਡੋਮੈਸਟਿਕ ਪੇਪਰ ਵੀ ਖੁੱਲ੍ਹ ਰਹੇ ਦਸੰਬਰ ਦੇ ਵਿੱਚ, ਡੋਮੈਸਟਿਕ ਪੇਪਰ ਵੀ ਖੁੱਲ੍ਹ ਰਹੇ ਆ ਜੀ ਦਸੰਬਰ ਦੇ ਮਹੀਨੇ ਦੇ ਵਿੱਚ, ਡੋਮੈਸਟਿਕ ਪੇਪਰ ਜਿਹਨਾਂ ਲੋਕਾਂ ਨੇ ਭਰਾਉਣੇ ਆ ਤੁਸੀਂ ਉਹ ਵੀ ਭਰਾ ਸਕਦੇ ਆ, ਜਿਹੜੀ 2011 ਵਿੱਚ ਸ਼ਾਇਦ ਖੁੱਲ੍ਹੇ ਸੀਗੇ ਉਦੋਂ, ਅਤੇ ਉਹ ਪੇਪਰ ਉਹ ਖੁੱਲ੍ਹ ਰਹੇ ਆ ਉਹ ਵਾਲੇ ਵੀ। ਕੀ ਹੈਗੀਆਂ ਜੀ ਅੱਜ ਦੀਆਂ ਕੁਝ ਨਵੀਆਂ ਤਾਜ਼ੀਆਂ ਅਪਡੇਟ, ਮਿਲਦੇ ਹਾਂ ਕੱਲ੍ਹ ਦੀਆਂ ਖਬਰਾਂ ਦੇ ਨਾਲ। ਆਪਣੇ ਅਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਓ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।